ਸ੍ਰੀਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਏ ਹਾਂ ਈਜ਼ੀਓ ਲਾਗੋ ਦੀ ਈਜ਼ੀਓ, ਅਤੇ ਸ਼ਾਮ ਦਾ ਟਾਈਮ ਆ, ਪਾਣੀ ਬਾਹਰ ਆ ਰਿਹਾ ਛੁੱਲਾਂ ਦੇ ਨਾਲ ਲਾਗੋ 'ਚੋਂ, ਅਤੇ ਠੰਡਾ ਮੌਸਮ, ਸੂਰਜ ਛਿਪ ਗਿਆ, ਠੰਡਾ ਮੌਸਮ ਹੋਇਆ, ਅਤੇ ਦਿਖਾਲਦੇ ਹਾਂ ਤੁਹਾਨੂੰ ਸ਼ਾਮ ਦਾ ਟਾਈਮ ਆ, ਸਾਰਾ ਹੀ ਮੌਸਮ ਕਿੱਦਾਂ ਦਾ ਮਾਹੌਲ ਆ। ਪਾਣੀ ਦੀਆਂ ਛੱਲਾਂ ਉੱਪਰ ਆ ਰਹੀਆਂ, ਪਾਣੀ ਬਾਹਰ ਆ ਰਿਹਾ, ਐਨ ਪੂਰੀਆਂ ਛੱਲਾਂ ਵੱਜ ਰਹੀਆਂ। ਉਹ ਆ ਗਿਆ, ਉਹ ਆ ਗਿਆ, ਇੱਧਰ ਵੀ ਆ ਗਿਆ, ਹਾਂ ਉਹ ਆ ਗਿਆ, ਦੇਖ ਆ ਗਿਆ, ਉਹ ਕਿੱਥੇ ਬੂਟ ਗਿੱਲੇ ਹੋ ਜਾਣੇ, ਹੈਂ ਬੂਟ ਗਿੱਲੇ ਹੋ ਜਾਣੇ ਸ਼ਾਲ, ਇੱਧਰ ਓਏ ਓਏ ਸ਼ਾਨ, ਜਰਾਬਾਂ ਵੀ ਗਿੱਲੀਆਂ ਹੋ ਜਾਣੀਆਂ ਵੰਡੇ ਦੀਆਂ, ਦੇਖੋ ਕਿੱਦਾਂ ਪਾਣੀ ਕਿੱਦਾਂ ਛੱਲਾਂ ਵੱਧ ਗਈਆਂ, ਦੇਖ ਉਹ ਇਹ ਹੈਗਾ ਜਵਾਰ ਭਾਟਾ, ਜਵਾਰ ਭਾਟਾ ਪੂਰੀਆਂ ਛੱਲਾਂ ਵੱਧ ਗਈਆਂ। ਲਓ ਵੀ ਦੇਖੋ ਈਜ਼ੀ ਉਹਦੀ ਲਾਗੋ, ਲਾਗੋ ਦੇ ਰੰਗ, ਈਜ਼ੀ ਉਹਦੀ ਲਾਗੋ ਦੇ ਰੰਗ, ਐਂ ਸਭ ਵੀ ਇਹ ਤਾਂ ਕਿੱਦਾਂ ਪਾਣੀ ਆਉਂਦਾ ਕਿ ਨਹੀਂ ਸਮੁੰਦਰ ਵਾਂਗੂ ਬਾਹਰ ਨੂੰ, ਪੂਰੀਆਂ ਛੱਲਾਂ ਪੈ ਰਹੀਆਂ। ਬੋਟ ਜਾ ਰਹੀ ਆ ਵਿੱਚ, ਐਨ ਜਦੋਂ ਬੋਟਾਂ ਲੰਘਦੀਆਂ ਉਦੋਂ ਛੱਲਾਂ ਪੈਂਦੀਆਂ ਬਾਹਰ ਨੂੰ ਪਾਣੀ ਦੀਆਂ, ਉੱਦਾਂ ਤਾਂ ਠੀਕ ਆ ਵਿੱਚੇ ਵਿੱਚ ਆ, ਜਦੋਂ ਬੋਟ ਲੰਘਦੀ ਫਿਰ ਆਉਂਦਾ ਪਾਣੀ, ਆ ਦੇਖ ਮਾਰ ਗਿਆ ਫਿਰ, ਹੈ ਹਾਂ ਚਲੀਏ ਕਹਾਂ ਨੂੰ, ਚਲੋ ਜੀ ਆ ਜਾਓ ਨਾਲ ਨਾਲ ਚੱਲਦੇ ਹਾਂ। ਸੂਰਜ ਢਲੀ ਜਾਂਦਾ ਜਿੱਦਾਂ ਜਿੱਦਾਂ ਪਰਛਾਵਾਂ ਸੂਰਜ ਢਲਦਾ ਥੱਲੇ ਨੂੰ, ਉੱਦਾਂ ਉੱਦਾਂ ਅਲੱਗ ਵੀ ਰੰਗ ਫੜੀ ਜਾਂਦੀ ਹੈ। ਅਤੇ ਲੋਕ ਵੀ ਆਏ ਹੋਏ ਘੁੰਮਣ ਸਾਈਕਲਾਂ 'ਤੇ ਬੱਚਿਆਂ ਨੂੰ ਲੈ ਕੇ, ਵਧੀਆ ਪਾਰਕ ਬਣੀ ਹੋਆ ਲਾਗੇ ਬਹਿਣ ਨੂੰ। ਕਰੀਬ ਨੇ ਬਰੇਸ਼ੀਆ ਤੋਂ ਪੈ ਜਾਂਦਾ 30-35 ਕਿਲੋਮੀਟਰ।
ਵਧੀਆ ਹੈ ਘੁੰਮਣ ਫਿਰਨੇ ਨੂੰ, ਠੀਕ ਆ। ਛੁੱਟੀ ਵਾਲੇ ਦਿਨ ਆਓ ਦੇਖੋ, ਵਧੀਆ ਪਾਰਕ ਬਹੁਤ ਸੋਹਣੀ ਬਣੀ ਹੋਈ ਹੈ ਲਾਗੇ, ਖੇਡਣ ਨੂੰ ਬੱਚਿਆਂ ਦੇ, ਬਹਿਣ ਨੂੰ ਬੈਂਚ ਬੁੰਚ ਲੱਗੇ ਹੋਏ ਆ, ਰੈਸਟੋਰੈਂਟ ਆ ਨਾਲ ਪਿੱਛੇ ਬਣੇ ਹੋਏ, ਆਹ ਸਾਰੇ ਰੈਸਟੋਰੈਂਟ ਆ ਪਿੱਛੇ ਬਣੇ ਹੋਏ। ਸਾਪੀ ਪਾਰਕ ਵੀ ਬਹੁਤ ਸੋਹਣੀ ਆ, ਹੈ ਨਾ, ਐਂ ਹਰਿਆਲੀ ਵਧੀਆ, ਦਰੱਖਤਾਂ ਥੱਲੇ ਠੰਡਾ ਮੌਸਮ, ਬੈਠਣ ਬੈਂਚ ਬੁੰਚ ਵਧੀਆ ਲਾਏ ਹੋਏ ਆ, ਹਾਂ ਝੂਲੇ ਝਾਲੇ ਲੱਗੇ ਹੋਏ ਪਿੱਛੇ, ਬੈਂਚ ਬਹੁਤ ਵਧੀਆ ਲਾਏ ਹੋਏ ਆ ਬਹਿਣ ਨੂੰ, ਠੰਡੇ ਥੈਂ ਜਿੱਦਾਂ ਧੁੱਪ ਦੇ ਵਿੱਚ ਬਹਿਣ ਨੂੰ ਬਹੁਤ ਵਧੀਆ, ਹਾਂ ਬਹੁਤ ਵਧੀਆ ਸ਼ਾਂਤ ਮਾਹੌਲ ਆ, ਰੌਲਾ ਰੱਪਾ ਹੈ ਨੀਗਾ, ਵਧੀਆ ਸ਼ਾਂਤੀ ਵਾਲਾ ਠਹਿ ਆ। ਚਲੋ ਚੱਲਦੇ ਅੱਗੇ, ਫਿਰ ਬੋਟ ਲੰਘਦੀਆਂ, ਸ਼ਿਪ ਲੰਘਦੇ ਵੱਡੇ ਕੋਲੋਂ, ਫਿਰ ਪਾਣੀ ਉੱਪਰ ਮਾਰਦਾ ਛੱਲਾਂ ਬਾਹਰ ਨੂੰ ਆਉਂਦਾ, ਫਿਰ ਮਾਰਦਾ ਛੱਲਾਂ ਬਾਹਰ ਨੂੰ ਪਾਣੀ, ਫਿਰ ਚੜ੍ਹਦਾ ਬਾਹਰ, ਉਹ ਸੂਰਜ ਛਿਪ ਗਿਆ ਪਿੱਛੇ, ਉਹ ਐ ਲੋ ਹੋ ਪਈ ਆ, ਬੋਟ ਆ ਰਹੀ ਆ, ਲੋਕ ਵੀ ਘੁੰਮਣ ਆਏ ਹੋ ਆ, ਘੁੰਮਣ ਆਏ ਹੋਏ ਲੋਕ, ਬੋਟ ਚੱਲ ਰਹੀ ਆ, ਪਾਣੀ ਦੀਆਂ ਛੱਲਾਂ ਹੀ ਬਾਹਰ ਨੂੰ ਆਉਣੀਆਂ ਜਿੱਦਾਂ ਜਿੱਦਾਂ ਜਾ ਰਹੀ ਆ। ਫੁੱਲ ਬੂਟੇ ਲਾਏ ਹੋ ਨਾਲ, ਫੁੱਲ ਬਹੁਤ ਸੋਹਣੇ ਲੱਗੇ ਹੋਏ ਆ, ਦੁਕਾਨਾਂ ਵੀ ਲੱਗੀਆਂ ਹੈ, ਟੋਪੀਆਂ ਐਨਕਾਂ ਟੋਪੀਆਂ ਚੱਪਲਾਂ ਇਹ ਵੇਚ ਰਹੇ ਆ ਇੱਥੇ, ਲਾਗੇ ਲਾਗੇ ਰੈਸਟੋਰੈਂਟ ਬਣੇ ਹੋਏ ਨੇ, ਪਾਣੀ ਕਿੱਦਾਂ ਆ ਗਿਆ ਚੱਲਾਂ, ਐਨ ਪੂਰੀਆਂ ਵੱਜ ਗਈਆਂ, ਬੂਟਾ 'ਚ ਪੈ ਗਿਆ ਪੂਰੀਆਂ ਛੱਲਾਂ, ਜਦੋਂ ਵੱਡਾ ਛਿਪ ਲੰਘਦਾ ਕੋਈ ਪੂਰੀ ਛੱਲ ਆ ਜਾਂਦੀ ਆ ਉੱਪਰ ਤੱਕ। ਸਿੰਘ ਹੁਣੀ ਘੁੰਮ ਰਹੇ ਆ, ਇੰਜੋਏ ਕਰ ਰਹੇ ਆ ਪੂਰਾ, ਵਾਟਕਾਂ ਵਿੱਚ ਘੁੰਮ ਰਹੀ ਆ ਪਾਣੀ ਦੇ, ਵਾਹ ਕਿਆ ਵਿਊ ਆ ਸ਼ਾਨ, ਦੇਖੋ ਕਿਆ ਵਿਊ ਆ ਇੱਧਰ, ਉਸ
ਹਾਂ ਦੇਖ ਕੀ ਚੀਜ਼ ਯਾਰ ਰੱਖੀ ਉਹ ਪਿੱਛੇ ਕੇਜਾ ਬਹੁਤ ਵਧੀਆ ਆ ਰਿਹਾ। ਆਹ ਕੀ ਰੱਖਿਆ ਦੇਖ, ਇਹਦਾ ਜਿੱਦਾਂ ਕੋਈ ਬੰਬ ਬੁੰਬ ਹੁੰਦਾ ਹੈ ਨਾ, ਇੱਦਾਂ ਹਿਸਾਬ ਦੀ ਚੀਜ਼ ਆ ਹੈ ਨਾ। ਉੱਧਰ ਦੂਜੇ ਪਾਸੇ ਦੇਖਿਆ ਜਾਵੇ ਇਹਨੂੰ ਕੀ ਆ ਇਹ ਕੀ ਲਿਖਿਆ ਦੇਖ ਤਾਂ ਪੜ੍ਹਤਾ ਸ਼ਾਂ ਹੈ ਇਹਦਾ ਕੋਈ, ਇਹਦਾ ਕੋਈ ਖਤਰਨਾਕ ਚੀਜ਼ ਆ ਭਾਈ ਹੈ ਸ਼ਾਨ। ਕੀ ਲਿਖਿਆ ਉੱਥੇ? ਅੱਛਾ ਉਹ ਜਿਹੜੇ ਥੱਲੇ ਅੱਗੇ ਰੱਸੀ ਲਾਟੂ, ਪੰਜਾਬੀ ਚ ਲਾਟੂ ਰੱਸੀ ਨਾ ਘੁਮਾਉਂਦੇ ਹੁੰਦੇ ਸੀ ਨਾ, ਲੋਹੇ ਜਿਹਾ ਇਹਦਾ ਲਾਟੂ ਬਣਾਇਆ ਰੱਸੀ ਨਾ ਘੁਮਾਉਂਦੇ ਹੁੰਦੇ। ਦੇਖੋ ਕੀ ਚੀਜ਼ ਬਣਾਈ, ਪਛਾਣ ਚ ਨੀ ਸੀ ਆਉਂਦੀ ਇਹ ਤਾਂ ਚੀਜ਼। ਕਿੱਦਾਂ ਲੋਕੀ ਦੇਖ ਕਿੱਦਾਂ ਰਸ਼ ਪਿਆ ਪੂਰਾ। ਲੈ ਲਾਟੂ ਵੀ ਦੇਖ ਲਿਆ ਹੈ ਸ਼ਾਨ, ਕਿੱਥੇ ਲਾਟੂ ਦੇਖ ਲਾ। ਆਹ ਦੇਖ ਦੁਕਾਨਾਂ ਉਹ ਕਿਆ ਸਜਾਵਟ ਕੀਤੀ ਵਾ ਦੁਕਾਨਾਂ ਦੀ ਹੈਂ, ਰੰਗ ਦੇਖ ਉਹ। ਆਹ ਦੇਖ ਵੀ ਦੁਕਾਨ ਦਾ ਰੰਗ ਬਈ ਹੈਂ, ਕੀ ਸਜਾਇਆ ਸਾਈਕਲ, ਸਾਈਕਲ ਵੀ ਸਜਾਇਆ ਪਿਆ। ਕੀ ਚੀਜ਼ ਬਣਾਈ ਉਹ, ਕੀ ਚੀਜ਼ ਬਣਾਈ ਉਹ, ਰੰਗ ਦੇਖ ਕਿੰਨਾ ਪਿਆਰਾ ਸ਼ਾਨ ਰੰਗ ਓਏ ਦੁਕਾਨਾਂ ਦਾ। ਬਹੁਤ ਵਧੀਆ ਚੀਜ਼ ਬਣਾਈ ਹੋਈ ਆ, ਹਾਂ ਫੁੱਲ ਦਾ ਰੰਗ ਹੁੰਦਾ ਇੱਦਾਂ ਦਾ ਹੈ, ਲਵਾਂਦਾ ਹੈ। ਆਹ ਰੈਸਟੋਰੈਂਟ ਬਣੇ ਹੋਏ ਨੇ ਪਿੱਛੇ, ਲੋਕ ਇੰਜੋਏ ਕਰ ਰਹੇ ਆ ਪਿੱਛੇ ਰੈਸਟੋਰੈਂਟਾਂ ਦੇ। ਉੱਚੀਆਂ ਉੱਚੀਆਂ ਬਿਲਡਿੰਗਾਂ ਬਣੀਆਂ ਆ ਲਾਗੋ ਦੇ ਕੰਢੇ ਤੇ ਉੱਤੇ। ਹੁਣ ਤੁਹਾਨੂੰ ਦਿਖਾਲਦੇ ਆ ਅੱਗੇ ਕੀ ਕੁਛ ਆ, ਬਾਰਾਂ ਭਰੇ ਪਏ ਰੈਸਟੋਰੈਂਟ ਨਾਲ ਨਾਲ, ਸਭ ਰੈਸਟੋਰੈਂਟ ਆ ਕੰਢੇ ਕੰਢੇ ਜਿੰਨੇ ਹੈਗੇ ਸਾਰੇ ਰੈਸਟੋਰੈਂਟ ਆ ਭਰੇ ਪਏ ਇਸ ਟਾਈਮ। ਜਿੱਦਾਂ ਜਿੱਦਾਂ ਸ਼ਾਮ ਪਈ ਜਾਂਦੀ ਆ ਉਦੋਂ ਤਾਂ ਭਰੀ ਜਾਂਦੇ ਆ। ਬਾਕੀ ਦਰਖਤਾਂ ਦਾ ਕਿੱਦਾਂ, ਉਹ ਦਰਖਤ ਲਾਇਓ ਪੀਤੇ ਐਨ ਕੰਢੇ ਕੰਢੇ ਇੱਕ ਸਾਰ ਲਾਇਓ, ਆ ਫੁੱਲ ਖਿੜੇ ਪਏ ਸਾਰੇ ਦਰਖਤਾਂ 'ਤੇ ਐਨ, ਮੈਂ ਵੱਟ ਕੱਢੇ ਪਏ ਆ। ਵਧੀਆ ਚੀਜ਼ ਦੇਖਣ ਨੂੰ, ਵਧੀਆ ਥਾਂ ਆ ਦੇਖਣ ਨੂੰ, ਬਹੁਤੀ ਦੂਰ ਨਹੀਂ ਹੈਗੀ, ਬਹੁਤੀ ਮਹਿੰਗਾ ਨਹੀਂ ਥੈਂ, ਸਸਤਾ ਸ਼ਹਿਰ ਆ, ਬਹੁਤਾ ਮਹਿੰਗਾ ਨਹੀਂ ਹੈਗਾ ਠੀਕ ਆ। ਆਹ ਬਾਰਾਂ ਦੇ ਉੱਤੇ ਲਾਈਨਾਂ ਲੱਗੀਆਂ ਸਾਰੀਆਂ। ਆਹ ਝੰਡਾ ਲਾਇਆ ਹੋਇਆ ਇੱਥੇ, ਉੱਧਰ ਸੂਰਜ ਢਲ ਗਿਆ ਆ। ਲੋਕੀ ਰੱਛ ਪਿਆ ਆ। ਆਹ ਕੀ ਆ ਸ਼ਾਨ, ਇਹ ਸੰਖ ਆ ਹੈ ਨਾ, ਉਹ ਸੰਖ ਜਿਹੜੇ ਘੋਗੇ ਜਿਹਾ ਆਪਣੇ ਘੋਗਾ ਕਹਿੰਦੇ ਇਹਨੂੰ ਪੰਜਾਬੀ ਚ, ਘੋਗਾ ਕਹਿੰਦੇ ਰੇਤੇ ਚ ਘੋਗੇ ਜਿਹਾ ਹੁੰਦੇ ਆ, ਉਦਾਂ ਸੰਖ ਵੀ ਕਹਿੰਦੇ ਆ, ਸੰਖ ਨੀ ਹੁੰਦਾ ਇੱਦਾਂ ਦਾ, ਇਹਦੀ ਹੋਰ ਆ ਥੋੜੀ ਜਿਹੀ, ਜਿੱਦਾਂ ਘੋਗਾ ਹੀ ਕਹਿੰਦੇ ਆ ਨਾ। ਆਹ ਲਿਖਿਆ ਹੋਇਆ ਇਹਨਾਂ ਨੇ ਵਿੱਚ ਕੀ ਆ,
ਲੇ ਲਾਇਆ ਕੰਢੇ ਦੇ ਉੱਤੇ ਸੰਖ, ਤੇ ਪਿੱਛੇ ਜਮਾ ਹੀ ਰਸ਼ ਪਿਆ ਪਿਆ ਐਨ, ਬਾਰਾਂ ਪੂਰੀਆਂ ਫੁੱਲ ਆ। ਘੋਗਾ ਵੀ ਦੇਖ ਲਿਆ ਐਨ, ਕੰਢੇ ਤੇ ਲਾਇਆ ਇਹਨਾਂ ਨੇ ਪੂਰਾ ਘੋਗਾ। ਪਹਿਲਾਂ ਤਾਂ ਪਛਾਣ ਚ ਨਹੀਂ ਉਹਦਾ ਕਿਹੜੀ ਚੀਜ਼ ਲੱਗੀ ਹੋਈ। ਵਧੀਆ ਆਨੰਦ ਵਾਲਾ ਮੌਸਮ ਆ, ਲੋਕੀ ਆਨੰਦ ਲੈ ਰਹੇ ਆ, ਇੱਥੇ ਪੂਰਾ ਚੱਲਦਾ ਕੰਮ। ਸ਼ਾਮ ਨੂੰ ਹੁਣ ਭੁੱਖ ਲੱਗ ਗਈ, ਸ਼ਾਮ ਨੂੰ ਭੁੱਖ ਲੱਗ ਗਈ ਰੈਸਟੋਰੈਂਟ ਦੇ। ਜਦੋਂ ਹੁਣ ਰੈਸਟੋਰੈਂਟਾਂ ਦੇ ਕੋਲ ਆਇਆ, ਮੈਂ ਕਹਾਉਣ ਲੱਗ ਪਈ ਅੰਦਰੋਂ ਤਰ੍ਹਾਂ ਤਰ੍ਹਾਂ ਦੀ, ਤੇ ਸ਼ਾਮ ਨੂੰ ਜਦੋਂ ਹੀ ਬਸ ਅੰਦਰ ਵਾਲੇ ਕੀੜੇ ਜਾਗ ਗਏ, ਬਸ ਸੁਣ ਕਹਿੰਦਾ ਮੈਂ ਕਹੋ ਖਾਣ ਨੂੰ ਹੋਵੇ। ਹੁਣ ਇਹ ਪੀਸਾ ਭਾਲਦਾ ਜਾਂ ਪਾਸਤਾ ਭਾਲਦਾ, ਇਹਨਾਂ ਦੋ ਚੀਜ਼ਾਂ 'ਚ ਇੱਕ ਚੀਜ਼ ਹੋਵੇ। ਕੀ ਚੀਜ਼ ਖਾਣੀ ਆ, ਚੀਜ਼ ਕੀ ਕੀ ਚੀਜ਼ ਲੈਣੀ ਆ, ਕਿਹੜੀ ਚੀਜ਼ ਪਸੰਦ ਕਰਦਾ ਦੱਸ ਦੇ। ਜਿਹੜੀ ਚੀਜ਼ ਕਦੇ ਖਾਧੀ ਨੀ, ਪਾਸਤਾ ਵੀ ਖਾਈ ਹੈ, ਉਹ ਚੀਜ਼ ਵੀ ਹੈ ਨੀ ਇੱਥੇ ਕੋਈ ਵੀ। ਹਾਂ ਅੱਛਾ, ਚੱਲ ਠੀਕ ਹੈ। ਜਿੱਦਾਂ ਜਿੱਦਾਂ ਮੂਹਰੇ ਨੂੰ ਜਾ ਰਹੇ ਹਾਂ, ਉੱਦਾਂ ਤਾਂ ਵਧੀਆ ਆਈ ਜਾ ਰਿਹਾ ਹੋਰ, ਹੈ ਨਾ, ਉੱਦਾਂ ਉੱਦਾਂ ਵਿਊ ਵਧੀਆ ਆ ਰਹੇ ਆ, ਵਧੀਆ ਲੋਕੀ ਰੱਖ ਪਿਆ ਆ ਪੂਰਾ। ਪਿੱਛੇ ਲੋਕੀ ਰੈਸਟੋਰੈਂਟਾਂ ਦੇ ਵਿੱਚ ਐਂ, ਰੈਸਟੋਰੈਂਟ ਵੀ ਭਰੇ ਪਏ ਪਿੱਛੇ। ਜਿੱਦਾਂ ਜਿੱਦਾਂ ਜਾਈ ਜਾ ਰਹੇ ਹਾਂ, ਉੱਦਾਂ ਉੱਦਾਂ ਵਧੀਆ ਆ ਰਿਹਾ ਵਿਊ, ਰੱਛ ਵੀ ਵਧੀ ਜਾਂਦਾ ਉੱਦਾਂ ਉੱਦਾਂ ਜਿੱਦਾਂ ਜਿੱਦਾਂ ਸ਼ਾਮ ਪਈ ਜਾਂਦੀ ਆ। ਸ਼ਨੀਵਾਰ ਕਰਕੇ ਜਿੱਦਾਂ ਜਿੱਦਾਂ ਰੱਛ ਵੀ ਪੂਰਾ ਵਧੀ ਜਾਂਦਾ ਜਿੱਦਾਂ ਜਿੱਦਾਂ ਸ਼ਾਮ ਪਈ ਜਾਂਦੀ ਆ। ਆਹ ਕੋਈ ਜਾਨਵਰ ਬੰਨਿਆ ਹੋਇਆ ਉੱਪਰ ਢੋਲ ਗੱਬੇ, ਜਾਨਵਰ ਉੱਪਰ ਥੱਲੇ ਢੋਲ, ਅਤੇ ਜਾਨਵਰ ਬੰਨਿਆ ਹੋਇਆ। ਕਿਸਾਨ ਹੁਣੀ ਵੀ ਘੁੰਮ ਰਹੇ ਆ, ਅਤੇ ਰਸ਼ ਜਿੱਦਾਂ ਜਿੱਦਾਂ ਸ਼ਾਮ ਪਈ ਜਾਂਦੀ ਹੈ ਰਸ਼ ਵਧੀ ਜਾਂਦਾ, ਹੋਰ ਰੌਣਕਾਂ ਲੱਗੀ ਜਾਂਦੀਆਂ। ਹੁਣ ਲਾਈਟਾਂ ਜਗ ਪਾਉਣੀਆਂ, ਆਪਾਂ ਆ ਗਏ ਬੋਟਾਂ ਦੇ ਕੋਲ। ਹੁਣ ਇਹ ਪੂਰਾ ਰਸ਼ ਆ ਪਿਆ ਹੋਇਆ ਹੁਣ, ਆ ਫੁੱਲ ਫੁੱਲ ਬਹੁਤ ਵਧੀਆ ਲਾਏ ਹੋਏ ਆ ਇਹਨਾਂ ਨੇ। ਆ ਬੋਟ ਆ ਕੇ ਲੱਗ ਗਈ ਆ, ਉੱਥੇ ਚੱਲਦੇ ਹਾਂ, ਚਲੋ ਦੇਖਦੇ ਹਾਂ ਬੋਟ ਆ ਜਾਓ। ਆ ਮੂਰਤੀ ਲਾਈ ਹੋਈ ਆ, ਆ ਗਿਆ ਮੇਨ ਚੈਂਤਰੋ ਗੱਬਾ ਆ ਗਿਆ ਜੀ ਸ਼ਹਿਰ ਦਾ। ਇੱਥੇ ਰੈਸਟੋਰੈਂਟ ਆ, ਆਹ
ਤੇ ਇੱਥੇ ਰੈਸਟੋਰੈਂਟ ਦੇ ਉੱਤੇ ਪਿੱਛੇ ਉਹ ਤਿੱਕਰ ਲਾਈਨ ਲੱਗੀ ਹੋਈ ਆ ਲੋਕਾਂ ਦੀ, ਤੇ ਬਹਿਣ ਲਈ ਡੀ ਬਾਰੀ ਦੀ ਉਡੀਕ ਕਰ ਰਹੇ ਆ। ਉਹ ਤਿੱਕਰ ਲਾਈਨ ਲੱਗੀ ਹੋਈ ਆ। ਆਹ ਪੁਲ ਆ ਇੱਥੋਂ ਲੰਘਣੇ ਨੂੰ, ਪੁਲ ਬਣਾਇਆ ਹੋਇਆ ਇਹਨਾਂ ਨੇ। ਥੱਲੇ ਪਾਣੀ ਆ ਤੇ ਦੂਜੇ ਪਾਸ ਜਾਣ ਨੂੰ ਪੁਲ ਆ, ਪੁਲ ਦੇ ਉੱਤੇ ਚ ਲੰਘ ਕੇ ਜਾ ਹੁੰਦਾ ਦੂਜੇ ਪਾਸੇ। ਇਹ ਪੁਲ ਆ ਲੱਕੜ ਦਾ ਬਣਾਇਆ ਹੋਇਆ ਇਹਨਾਂ ਨੇ। ਥੱਲੇ ਪਾਣੀ ਆ ਘੁੰਮਦਾ, ਉੱਪਰ ਉੱਪਰ ਫੁਲਿਆ। ਘੁੰਮਣ ਨੂੰ ਵਧੀਆ ਚੀਜ਼ ਬਣਾਈ ਹੋਈ ਆ। ਇਹ ਸਾਰਾ ਪੁਲ ਬਣਾਇਆ ਹੋਇਆ ਨਿੱਚੀ ਲੰਘਣ ਨੂੰ। ਆਹ ਪੁਲ ਆ ਸਾਰਾ ਹੀ, ਆਹ ਨਾਲ ਨਾਲ ਘਰ ਆ ਸਾਰੇ ਬਣਿਓ। ਜਦੋਂ ਕੋਈ ਛਿਪ ਛੁਪ ਆਉਂਦਾ, ਬੋਟ ਆਉਂਦੀ ਤੇਜ਼, ਅਤੇ ਇੱਥੇ ਘਰਾਂ 'ਚ ਪਾਣੀ ਚੱਲ ਜਾਂਦਾ ਉੱਤੇ, ਐਨ ਛਿਪ ਲਹਿਰਾਂ ਜਿੱਦਾਂ ਪਾਣੀ ਦੀਆਂ। ਬਿਲਕੁਲ ਨਾਲ ਘਰ ਆ, ਨਾਲ ਨਾਲ ਰੈਸਟੋਰੈਂਟ ਬਣੇ ਹੋਏ ਆ। ਕੀ ਹਾਂ ਡੇ ਪਿਆ ਫਿਰ ਨਹੀਂ ਤਰਨਾ ਆਉਂਦਾ ਉਹ ਤਾਂ ਇੱਥੋਂ ਨਿਕਲ ਜਾਊਗੇ। ਹਾਂ ਜਾਣਾ ਅੱਗੇ ਤਾਂ ਹੁਣ ਹੈ ਨਹੀਂ, ਜਿੱਦਾਂ ਪਤਾ ਘੁੰਮਣ ਨੂੰ ਪਿੱਛੇ ਨੂੰ ਚੱਲਦੇ ਆ, ਹੈ ਨਾ, ਵਾਪਸ ਚੱਲਦੇ ਆ ਹੁਣ। ਹੁਣ ਤਾਂ ਮੂਹਰੇ ਤਾਂ ਉੱਥੇ ਖਤਮ ਹੀ ਆ, ਉਹ ਬੋਟਾਂ ਜਿਹੀਆਂ ਜਿੱਥੇ ਕ ਉੱਥੇ ਜਾ ਖਤਮ ਹੋ ਜਾਂਦਾ।
ਆ ਇੱਥੋਂ ਚੱਲਦੀਆਂ ਇਹਨਾਂ ਦੀਆਂ ਬੋਟ, ਆ ਟਿਕਟ ਕਾਊਂਟਰ ਆ ਅਤੇ ਇੱਥੇ ਮੂਹਰੇ ਆ ਕੇ ਬੋਟ ਲੱਗਦੀ ਆ। ਬੋਟ ਦਾ ਕਿਰਾਇਆ 6 ਯੂਰੋ ਆ 2 ਘੰਟੇ ਦਾ। 2 ਘੰਟੇ ਘੁੰਮੋ ਫਿਰੋ, 2 ਘੰਟੇ ਬਾਅਦ ਆ ਕੇ ਇੱਥੇ ਉਤਰ ਜਾਓ। ਤਕਰੀਬਨ 10-12 ਥਾਂ 'ਤੇ ਰੁਕਦੀ ਆ। ਦਸ ਬਾਰਾਂ ਜਹਾਂ ਜਗ੍ਹਾ 'ਤੇ ਰੁਕ ਕੇ ਫਿਰ ਇੱਥੇ ਆਉਂਦੀ ਆ। ਗੱਬੇ ਇੱਕ ਈਜ਼ੋਲਾ, ਈਜ਼ੋਲਾ 'ਤੇ ਵੀ ਜਾ ਕੇ ਆਉਂਦੇ ਆ। ਆਹ ਪੁੰਤੇ ਆ ਗਿਆ, ਇਹ ਲੱਗੀਆਂ ਹੋਈਆਂ ਛੋਟੀਆਂ ਬੋਟਾਂ ਲੱਗੀਆਂ ਇੱਧਰ ਤਾਂ। ਇੱਥੇ ਆ ਕੇ ਫਿਰ ਵੱਡੀ ਬੋਟ ਲੱਗਦੀ ਆ। ਇੱਧਰ ਵੀ ਛੋਟੀਆਂ ਬੋਟਾਂ ਜਿੰਨੀਆਂ ਲੱਗੀਆਂ ਆ। ਇਹ ਤਾਂ ਪ੍ਰਾਈਵੇਟ ਆ ਸਾਰੀਆਂ ਲੋਕਾਂ ਦੀਆਂ। ਉਹ ਚੱਪੂ ਵਾਲੀ ਆ, ਉਹ 'ਚ ਮੋਟਰ ਹੈ ਨਹੀਂ। ਆ ਬਸ ਬਾਹਰ ਵਾਪਸ ਜਾਣ ਦਾ ਰਾਹ ਆ। ਵਧੀਆ ਛੁੱਟੀ 'ਤੇ ਘੁੰਮਣ ਫਿਰਨ ਨੂੰ ਵਧੀਆ ਥਾਂ ਆ। ਹੋਲੀਡੇ ਦੋ ਮੌਕਾ ਲੈ ਕੇ ਆਓ ਬੱਚਿਆਂ ਨੂੰ ਇੱਥੇ। ਪਰ ਬੱਚੇ ਇੱਦਾਂ ਦੇ ਨਾ ਲੈ ਕੇ ਆਓ ਜਿਹਨਾਂ ਨੂੰ ਆਉਂਦਿਆਂ ਨੂੰ ਭੁੱਖ ਲੱਗ ਜਾਂਦੀ ਆ ਲਾਗੋ ਦੇ। ਇਹਨਾਂ ਨੂੰ ਬਾਹਰ ਘੁੰਮਣ ਲਿਆਓ ਅਤੇ ਜਦੋਂ ਹੀ ਭੁੱਖ ਲੱਗ ਜਾਂਦੀ ਇਹਨਾਂ ਨੂੰ। ਇੱਦਾਂ ਦੇ ਲਈ ਫਿਰ ਪਰੌਂਠਾ ਬਣਾ ਕੇ ਲਿਆਵੇ ਆਲੂ ਵਾਲਾ, ਹੈ ਪੂਣੀ ਵੱਟ ਕੇ ਹੱਥ 'ਚ ਦੇ ਦੇਵੇ ਜਦੋਂ ਕਹੇ ਭੁੱਖ ਲੱਗੀ ਆਲੂ ਵਾਲਾ ਪਰੌਂਠਾ। ਆਹ ਬੋਟ ਕੰਢੇ 'ਤੇ ਲਿਆ ਕੇ ਲਾਈ ਹੋਈ ਆ, ਛੋਟੀ ਬੋਟ ਆ। ਆਪ ਖਾਣਾ ਖੁਣਾ ਖਾਣ ਗਏ ਰੈਸਟੋਰੈਂਟ 'ਚ, ਬਾਹਰ ਖੜ੍ਹੀ ਕੀਤੀ ਹੋਈ ਆ ਕੰਢੇ 'ਤੇ ਐਨ। ਪੂਰਾ ਆਨੰਦ ਲੈ ਰਿਹਾ ਲੋਕ ਇੱਥੇ ਘੁੰਮ ਫਿਰ ਕੇ। ਪੂਰਾ ਆਨੰਦ ਲੈ ਰਹੇ ਲੋਕ, ਬਹੁਤ ਵਧੀਆ ਥੈ ਆ ਘੁੰਮਣ ਨੂੰ। ਸਾਰਾ ਪਾਣੀ ਪਹਾੜਾਂ ਦਾ ਇਕੱਠਾ ਕੀਤਾ ਹੋਇਆ, ਜਿੱਦਾਂ ਪਿੱਛੇ ਪਿੱਛੇ ਪਹਾੜ ਆ ਉੱਚੇ ਉੱਚੇ। ਸਿਆਲਾਂ ਨੂੰ ਬਰਫ਼ ਪੈਂਦੀ ਆ, ਫਿਰ ਗਰਮੀਆਂ ਨੂੰ ਘੁਲ ਕੇ ਸਾਰੀ ਵਿੱਚ ਆ ਜਾਂਦੀ ਆ। ਮੀਹਾਂ ਦਾ ਪਾਣੀ ਹੈ ਜਿੰਨਾ, ਸਭ ਇਕੱਠਾ ਕੀਤਾ ਹੋਇਆ ਘੁੰਮਣ ਫਿਰਨੇ ਨੂੰ ਇੱਥੇ ਬਣਾਏ ਹੋਏ। ਤਕਰੀਬਨ
ਇੱਥੇ ਇੱਥੇ ਲਾਗੇ ਲਾਗੇ ਹਰੇਕ ਪਿੰਡ ਨੇ ਬਣਾਇਆ ਘੁੰਮਣ ਫਿਰਨੇ ਨੂੰ, ਜਿੱਦਾਂ 14-15 ਪਿੰਡ ਲੱਗ ਜਾਂਦੇ ਇਹਦੇ ਨਾਲ ਛੋਟੇ ਛੋਟੇ, ਤਕਰੀਬਨ ਹਰੇਕ ਪਿੰਡ ਵਾਲੇ ਨੇ ਘੁੰਮਣ ਫਿਰਨੇ ਨੂੰ ਬਣਾਇਆ, ਟੂਰਿਸਟ ਪਲੇਸ ਬਣਾਈ ਉਹ ਆ ਸਾਰੇ ਪਿੰਡਾਂ 'ਚ ਘੁੰਮਣ ਨੂੰ। ਉਹ ਆ ਗਿਆ ਸ਼ਿਪ ਤਕਰੀਬਨ, ਇਹ ਜਿੱਦਾਂ ਆਪਣੇ ਮਿੰਨੀ ਵੀ ਪੂਰਾ ਖਿਆਲ ਰੱਖਿਆ ਹੋਇਆ, ਸ਼ਾਮ ਨੂੰ ਜਿੱਦਾਂ ਆਉਂਦੇ ਆ ਬੱਚੇ ਬੁੱਚੇ ਘੁੰਮਣ ਫਿਰਨ, ਅਤੇ ਉਹਨਾਂ ਦੇ ਲਈ ਲਾਏ ਹੋਏ ਆ ਝੂਲੇ, ਨਾਲ ਨਾਲ ਝੂਲੇ ਲੱਗੇ ਹੋਏ ਆ ਘੁੰਮਣ ਫਿਰਨੇ ਨੂੰ ਬੱਚਿਆਂ ਦੇ, ਪੂਰਾ ਖਿਆਲ ਰੱਖਿਆ ਹੋਇਆ। ਆ ਗਈ ਜਲਾਤਰੀ ਆ, ਚਲੋ ਜਲਾਤਰੀ ਆ ਗਏ, ਹੁਣ ਮੁੰਡਿਆਂ ਨੂੰ ਜਲਾਤੋ ਖਿਲਾਉਣੇ ਆ, ਦੇਖਦੇ ਹਾਂ ਕਿਹੜੀ ਪਸੰਦ ਕਰਦੇ ਆ। ਚਲੋ ਬਈ ਦੇਖਦੇ ਹਾਂ ਕਿਹੜੀ ਲੈਂਦਾ ਸ਼ਾਮ, ਕਿਹੜੀ ਆ ਲਓ ਬਈ, ਆਈਸਕ੍ਰੀਮ ਲੈ ਲਈ, ਕਾਹਦੇ ਵਾਲੀ ਲਈ ਆ? ਕਰਮੀਨੋ ਆਪਾਂ ਲਈ ਆਹ ਵਧੀਆ ਚੀਜ਼ ਆ, ਪਾਨੇ ਵਾਲੀ ਪਾਨਾ ਕੋਕੋ। ਆਨੰਦ ਲਓ, ਆਨੰਦ ਲਓ, ਆਨੰਦ ਲੈਣ ਆਏ ਆ। ਠੰਡਾ ਠੰਡਾ ਮੌਸਮ ਆ, ਸ਼ਾਮ ਦਾ ਟਾਈਮ ਆ, ਆਹ ਵੀ ਰੈਸਟੋਰੈਂਟ ਪੂਰਾ ਬੁੱਕ ਆ, ਲੋਕ ਬਾਹਰ ਵੇਟ ਕਰ ਰਹੇ ਆ, ਲਾਈਨਾਂ ਲੱਗੀਆਂ ਇੱਥੇ ਵੀ ਖੜ੍ਹੇ ਵਾਰੀ ਆਉਣ ਦੀ। ਆਹ ਰੈਸਟੋਰੈਂਟ ਆ, ਹਾਂਜੀ ਇਹ ਰੈਸਟੋਰੈਂਟ ਆ ਜੀ, ਆਹ ਦੁਕਾਨ ਲੱਗੀ ਹੋਈ ਆ, ਚਪਲਾਂ ਚੁਪਲਾਂ ਇੱਥੋਂ ਮਿਲਦੀਆਂ, ਕੱਛੇ ਝੋਲੇ। ਕੱਪ ਨੌਂ ਲਿਖੇ ਹੋਏ ਕੱਪਾਂ 'ਤੇ, ਬੈਗ, ਆ ਗੋਲਕਾਂ ਪੈਸੇ ਰੱਖਣ ਨੂੰ, ਆ ਗਾਨੀਆਂ ਗੋਨੀਆਂ, ਐਨਕਾਂ, ਆ ਬੱਚਾ ਪਾਲਟੀ ਦਾ ਸਮਾਨ ਆ ਗਿਆ, ਇਹ ਆ ਗਿਆ ਮੱਛੀਆਂ ਫੜਨ ਲਈ ਬੱਚਾ ਪਾਲਟੀ ਦਾ ਸਮਾਨ ਸਾਰਾ ਹੀ।
ਚਲੋ ਠੀਕ ਹੈ ਜੀ, ਵੀਡੀਓ ਹੁਣ ਅਸੀਂ ਇੱਥੇ ਬੰਦ ਕਰਦੇ ਹਾਂ, ਅਤੇ ਵੀਡੀਓ ਨੂੰ ਲਾਈਕ ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ, ਅਤੇ ਚੈਨਲ ਨੂੰ ਫੋਲੋ ਕਰ ਲਓ ਆਉਣ ਵਾਲੀਆਂ ਨਵੀਆਂ ਨਵੀਆਂ ਵੀਡੀਓ ਹੋਰ ਦੇਖਣ ਲਈ। ਤੁਸੀਂ ਕੁਛ ਕਹੋਗੇ? ਕਹਿ ਦੇ, ਤੁਸੀਂ ਕਹਿ ਦੇ ਕੁਛ। ਚਲੋ ਬਾਏ ਬਾਏ ਕਹਿ ਦੇ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਚੰਗਾ ਜੀ, ਓਕੇ ਬਾਏ।